स्वागत है जी थोड़ा नवी वीडियो दे विच। ते अज आपां पहुंचे हां प्रीत ग्रुप दे विच, जिथे कि आपां अज नवी प्रीत रिटेलर दा नवा रिव्यू करांगे ते देखदे हां इहदे विच पुरानी डीलक्स मॉडल नालों की अपग्रेड करिया गया। तो आज अगे दिखाने तुहानू प्रीत दे नवा रिव्यू लैने आं ते इहदे विच देखदे हां वी की अपग्रेड आ ते की सेम तकनीक वरत रहे ने। ते ओगर दी गल करदे हां ते इह तुसीं देख सकदे हो ओगर हाइड्रोलिक दित्ता गया, जिवें कि तुहानू खोल के दिखाने आं। ओगर खोलियो जी, खोल दे, तुसी देख सकते हो ओगर खुल चुकिया। एदा ओगर दा प्रेशर प्रेशर करन दा इको फायदा कि जिवें कि आपां कई बार खंभे च ओगर वजदा जां कई बार कोई नहीं ध्यान रहिंदा ड्राइवर दा, जिहदे नाल उत्थों काफ़ी लॉस हो जाता, काफ़ी समा बर्बाद हो जाता, ओगर चिप जाता, दाने नहीं कटता, वो काफ़ी सीजन थोड़े दिनों का सीजन रह गया, वो करके दिक्कत आती है। इसलिए हाइड्रोलिक ओगर दिता गया जिदे कि ओगर तो पुट्ठा सीधा गेड़ा ला सकते हैं, ना ही कितने इन्हें अड़ना, तो इनू बंद करो, इन बंद ये इनू बंद भी कर सकते हैं जी आप इवें। जे कि आप फीडर की गल करिए फीडर से दिखाने कि हूँ आपको यह छोटे डंडे मिलन लग गए, उधर जिमें कि पहल वाली मशीन के यह बड़े डंडे मिलते सी, तीन गेयर मिलते सी, जिदे कि जिमें कोई इट वट्टा चढ़ता वो दिक्कत आती सी इट वट्टा चढ़न के नाल, इस करके हूँ छोटे फट्टे कर दिए गए ने। छोटे फट्टे करने का मतलब कोई इट वट्टा चढ़े ये मूसे ना, जे तीन डंडे होंगे सी तां चैन भी थोड़ी ज़्यादा टेढ़ी हो जाती सी पलटियां दी, इहदे नाल जिवें हुण कोई मक्की वगैरह चलता तो इहदे चैन पलटन का भी घट खतरा रहिंदा ते चैन की लाइफ ज़्यादा वधदी आ। कटर तो सिंपली पहले आप होंदे सी, हुण आपां इहनूं कुछ करके ऐं पा सकते हैं। तो इहदा गेयर बॉक्स पंज गेयर वाला, एक लीवर वाला इहदा गेयर बॉक्स, ते विच तेल ब्रेकां दित्तियां गईआं जी तुसीं देख सकते हो। तो जेकर इधरों तुहानूं दिखावां मैं जेकर पौड़ी की गल करिए शुरू तो हाइड्रोलिक पौड़ी दिती गई है जी, आप इनू सिंपली साइड पर कर सकते हैं। जिमें कि आपां पहला पौड़ी चक्कन की समस्या आती सी, उहदे करके अपनी पौड़ी कई बार जो इधर साइड पर करनी पैंदी सी, कई बार रोड पर जाने नहीं चक्नी भुल जाने तो वज्जन का खतरा रहिंदा सी, हुण आपां सिंपली हाइड्रोलिक लगा के इनू पौड़ी नूं आपां साइड पर कर सकते हैं। तो ये थले हाइड्रोलिक लग्या होया जिदे नाल कि आपां इहनूं साइड ते कर सकते हैं, यह कोई दुबारे इधर अपने आप नहीं आऊगी। जिवें कि हुण शिल्ड की गल करिए, शिल्डा लोकल हट गए, नवे तरीके के लॉक आ गए, तुसीं देख सकते हो ऐटोमैटिक ये खुल जाते हैं, ये शॉकर लगे गए ने। तो थले जे गल करिए तो 7 नंबर शाफ्टां वरतियां गईयां ने, जिहड़ी कि अपनी मेन शाफ्टां दी 7 नंबर वरती गई, यह शाफ्ट की जे 6 नंबर वरतदे तो यह बहुत छेती खराब हुंदी है, तो ज़्यादातर यह इतों घस जाती है जिदे यह बारी बारी रिप्लेस करनी पैंदी है शाफ्ट। आपां नूं 7 नंबर शाफ्ट होने करके यह शाफ्ट थोड़ी मोटाई च आ जाती है तो छेती खराब नहीं होंगी। तो यह पखे नूं बरमे नूं इत्थे चलाउण दा यह फायदा कि बरमा इधर न्यूट्रल चली जाता तो घट जोर नाल चलता, तो बरमे के चक्कर बच जाते जिन्हें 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 थोड़े थोड़े दाने आते हैं वो छेती के उपर पहुँचाने की कोशिश करता। तो जिमें कि आप ओगर के हाइड्रोलिक की गल करिए हाइड्रोलिक देख सकते हो ओगर का, यह हुण हाइड्रोलिक प्रैशर तो आप इनू कंट्रोल कर सकते हैं, जो कि दाने पाने तो ओगर खोल सकते हैं। तो यदा इकट्ठा करन दा मकसद यही है कि ये हुण पुट्ठे सीधे गेड़े आप ला सकते हैं, तो किसी भी जिवें आप लाने तो यह बजन का खतरा घट जाता भी नहीं, आप पुट्ठे सीधे गेड़े कई बार भुल जाने जो खंभे या किसी भी दरख्त बज सकता जी। तो अगे दिखाने होर की खास है, तो इधर टूल बॉक्स है सिंपली आप एवें करना तो यह टोटल का टोटल कवर हो जाता जी। तो नीचे बैटरी बॉक्स, बाकी एक मेन चीज़ का बदलाव कराया गया जी, एक मेन चीज़ का बदलाव कराया गया जी मोरनी का, जिमें कि आप कई बार बट्टा चलाने या मक्की बट्टा चलाने तो मोरनी टुटन की बहुत बड़ी समस्या रहती है, वो थोड़े टाइम बाद मोरनी के ना टुटे रहेंगे ने, इसलिए मोरनी का पूरी एक हैवी प्लेट लगा के थलों पूरी कवर करके इतों सिंपली मोटे नटा च लगा के भी जितों घट तो घट जोर पवे मोरनी के नटा तो करके ये तकनीक वरती गई है कि मोरनी के नट ना टुटन। तो उही पंज स्टाक वाकर ने, बाकी प्रोसीजर बाकी सिस्टम भी सारा तकनीक सेम आई, तो बाकी उवें सेम आ, बस एसी कैबिन करके थोड़ी जी अलग आ। जिहड़ी साइड वाली पौड़ी दी थोड़ी साइड ते हुंदी सी, साइड ते पौड़ी दा इत्थे पौड़ी हुंदी सी, जिवें कि आपां चढ़दे आ तां कई वारी पैर फिसलन दे नाल टायर दे थले पैर बंदा डिग सकदा सी, उहदे नाल दिक्कत आउंदी सी। हुण पौड़ी साइड ते करन दा मकसद इही रहा कि पिछों दी बंदा चढ़दा
ਚੱਲਦੀ ਮਸ਼ੀਨ 'ਤੇ ਚੜ੍ਹ ਸਕਦਾ, ਕੋਈ ਦਿੱਕਤ ਨਹੀਂ। ਆਪਾਂ ਮੰਨ ਲਓ ਪੌੜੀ 'ਤੇ ਨਹੀਂ ਚੜ੍ਹਨਾ ਤਾਂ ਆਪਾਂ ਇਹਨੂੰ ਪੌੜੀ ਦੀ ਗੱਲ ਕਰਦੇ ਸੀ ਆਪਾਂ, ਤਾਂ ਪੌੜੀ ਜਿਵੇਂ ਮੰਨ ਲਓ ਆਪਾਂ ਪੌੜੀ ਨਹੀਂ ਜੂਜ 'ਚ ਹੈਗੀ ਤਾਂ ਆਪਾਂ ਇਹਨੂੰ ਪੌੜੀ ਨੂੰ ਐਵੇਂ ਟੰਗ ਸਕਦੇ ਹਾਂ ਉੱਪਰ। ਮੰਨ ਲਓ ਵੈਸੇ ਤਾਂ ਇਹ ਪੌੜੀ ਦੀ ਟੰਗਣ ਦੀ ਕੋਈ ਜ਼ਰੂਰਤ ਨਹੀਂ, ਪਿੱਛੇ ਵੀ ਕਿਸੇ ਚੀਜ਼ ਨਾਲ ਖੈਂਦੀ ਨਹੀਂ, ਤਾਂ ਆਪਾਂ ਇਹ ਪੌੜੀ ਹੁਣ ਪਿੱਛੇ ਦੀ ਕਰਨ ਦਾ ਇਹੀ ਮਕਸਦ ਰਹਿ ਗਿਆ ਕਿ ਇੱਧਰ ਪੌੜੀ ਸਾਈਡ 'ਤੇ ਜਦੋਂ ਫਿਸਲਦਾ ਤਾਂ ਟਾਇਰ ਦੇ ਥੱਲੇ ਆਉਣ ਦੇ ਚਾਂਸ ਜ਼ਿਆਦਾ ਹੁੰਦੇ ਸੀ। ਅਤੇ ਅੱਗੇ ਜੇਕਰ ਇਹਨਾਂ ਵਰਮਿਆਂ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਪਹਿਲਾਂ ਵਰਮੇ ਇਹ 2 ਫਾੜ ਦੇ ਤਰੀਕੇ ਨਾਲ ਖੁੱਲ੍ਹਦੇ ਸੀ, ਜਿਵੇਂ ਕਿ ਆਪਾਂ ਇੱਥੋਂ ਵਰਮਿਆਂ ਦੀ ਗੱਲ ਕਰਦੇ ਹਾਂ, ਇਹ 2 ਫਾੜ ਦੇ ਤਰੀਕੇ ਨਾਲ ਇਸ ਤਰ੍ਹਾਂ ਖੁੱਲ੍ਹਦੇ ਸੀ। ਉਹ ਸਮੱਸਿਆ ਕਾਰਨ ਆਪਾਂ ਨੂੰ ਸਾਰੇ ਦਾ ਸਾਰਾ ਵਰਮਾ ਖੋਲ੍ਹਣਾ ਪੈਂਦਾ ਸੀ। ਹੁਣ ਆਪਾਂ ਨੂੰ ਐਵੇਂ ਦੀ ਕਰਨ ਦੀ ਕੋਈ ਜ਼ਰੂਰਤ ਨਹੀਂ, ਸਿੰਪਲ ਇੱਧਰ ਪਲੇਟਾਂ ਲੱਗੀਆਂ ਗਈਆਂ ਨੇ, ਇਹ ਪਲੇਟ ਖੋਲ੍ਹ ਕੇ ਆਪਾਂ ਇੱਕ ਬਾਕਸ ਦੀ ਤਰ੍ਹਾਂ ਇਹਦਾ ਢੱਕਣ ਖੋਲ੍ਹ ਕੇ ਇਹਦੇ ਵਿੱਚ ਪਲੇਟ ਪਾ ਸਕਦੇ ਹਾਂ ਅਗਰ ਪਲੇਟ ਘੱਸਦੀ ਆ। ਵੈਸੇ ਉਹ ਸਟੇਨਲੈਸ ਸਟੀਲ ਦੀ ਪਲੇਟ ਹੁੰਦੀ ਆ, ਪ੍ਰੀਤ ਵਾਲਿਆਂ ਵੱਲੋਂ ਇਹ 2012 ਤੋਂ ਹੀ ਦੇਣ ਲੱਗ ਰਹੇ ਨੇ, ਤਾਂ ਕਿ ਇਹ ਬਹੁਤ ਘੱਟ ਕਸਾਈ ਹੁੰਦੀ ਹੈ ਪਲੇਟ ਦੀ, ਸਟੇਨਲੈਸ ਸਟੀਲ ਦੀ। ਢੱਕਣ ਵਗੈਰਾ ਸਾਰੇ ਸਟੇਨਲੈਸ ਸਟੀਲ ਦੇ ਨੇ, ਅਤੇ 7 ਨੰਬਰ ਵਾਇਰਿੰਗ ਦਿੱਤੇ ਗਏ ਨੇ ਤਾਂ ਕਿ ਇਹਦੀ ਥੋੜ੍ਹੀ ਜਿਹੀ ਆਪਾਂ ਲਾਈਫ ਵਧਾ ਸਕੀਏ। ਅਤੇ ਅੱਗੇ ਜੇਕਰ ਗੱਲ ਕਰਦੇ ਹਾਂ, ਜਿਵੇਂ ਕਿ ਇੱਥੇ ਪੱਖੇ ਦੀ ਗੱਲ ਕਰਦੇ ਹਾਂ, ਪੱਖਾ ਨਾ ਜਦੋਂ ਵੀ ਆਪਾਂ ਫੂਜੀਰੀ 'ਚ ਚਲਾਉਂਦੇ ਹਾਂ ਤਾਂ ਜਦੋਂ ਆਪਾਂ ਢੇਰੀ ਵਗੈਰਾ ਕੋਲ ਲਾਉਂਦੇ ਹਾਂ ਤਾਂ ਉਹ ਫੂਸ ਖਿੱਚ ਜਾਂਦਾ। ਇਹ ਢੱਕਣ ਸਿਰਫ ਉਹ ਫੂਸ ਨੂੰ ਸੇਫਟੀ ਦੇਣ ਵਾਸਤੇ ਹੈ ਕਿ ਅੰਦਰ ਫੂਸ ਜਾ ਕੇ ਪਰਾਲੀ ਦਾ ਫੂਸ ਜਾ ਕੇ ਇਹਦੇ ਸ਼ਾਫਟਾਂ ਦੇ ਨਾਲ ਨਾ ਲਿਪਟੇ। ਅਤੇ ਇਹਦੇ ਪੱਖੇ ਦੀ ਚਾਦਰ ਵੀ ਥੱਲੇ ਸਟੇਨਲੈਸ ਸਟੀਲ ਦੀ ਲਗਾਈ ਹੈ, ਕਿਸ਼ਤੀਆਂ ਦੀ ਚਾਦਰ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਹੋ ਸਕਦੀ ਹੈ ਜਿੰਨੀ ਸਟੇਨਲੈਸ ਸਟੀਲ ਦੀ ਕਰੀ ਗਈ ਹੈ, ਕਿਉਂਕਿ ਉਹਦੇ ਨਾਲ ਜਿੰਨੀ ਕੁ ਹੋ ਸਕਦਾ ਵੀ ਲਾਈਫ ਵਧਾਉਣ ਦੀ ਕੋਸ਼ਿਸ਼ ਕਰੀ ਗਈ ਹੈ ਮਸ਼ੀਨ ਦੀ। ਅਤੇ ਇੱਥੇ ਤੁਸੀਂ ਥਰੈਸ਼ਰ ਦੇ ਚੱਕਰ ਚੈੱਕ ਕਰ ਸਕਦੇ ਹੋ ਜੀ, ਇਹਦੇ ਨਾਲ ਕਿੰਨੇ ਚੱਕਰ ਨੇ। ਕਈ ਵਾਰੀ ਜਦੋਂ ਮਸ਼ੀਨ ਆਪਾਂ ਦਬਣ ਲੱਗਦੀ ਹੈ ਜਾਂ ਥਰੈਸ਼ਰ ਚੋਕ ਹੋਣ ਲੱਗਦਾ, ਆਪਾਂ ਨਾਲ ਦੀ ਨਾਲ ਹੀ ਬਾਸਕਟ ਡੇਗ ਦਿੰਦੇ ਹਾਂ, ਜਿਹਦੇ ਨਾਲ ਕਈ ਵਾਰੀ ਚੋਕ ਹੋਣ ਤੋਂ ਬਚ ਜਾਂਦੀ ਹੈ ਅਤੇ ਆਪਣਾ ਸਮਾਂ ਬਚ ਜਾਂਦਾ। ਆਪਾਂ ਇਹਦੇ ਫੀਡਰ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਇੱਥੇ ਪੇਂਟ ਹੋਇਆ ਹੋਇਆ ਸਟੇਨਲੈਸ ਸਟੀਲ ਦੀ ਚਾਦਰ ਲਗਾਈ ਹੈ, ਇਹਦੀ ਕਸਾਈ ਬਹੁਤ ਛੇਤੀ ਹੋ ਜਾਂਦੀ ਹੈ, ਇਹ ਆਪਾਂ ਨੂੰ ਥੋੜ੍ਹੇ ਸੀਜ਼ਨਾਂ ਬਾਅਦ ਹੀ ਆਪਾਂ ਨੂੰ ਚਾਦਰ ਲਗਾਉਣੀ ਪੈ ਜਾਂਦੀ ਆ। ਅਤੇ ਫਾਰਮਰ ਇਹ ਫਿਰ ਚਾਦਰਾਂ ਚੁਦਰਾਂ 'ਚ ਹੀ ਰਹਿ ਜਾਂਦਾ, ਫਿਰ ਉਹ ਇਹਨੂੰ ਜ਼ਿਆਦਾ ਇਨਕਮ ਨਹੀਂ ਹੁੰਦੀ। ਇਹ ਸਟੇਨਲੈਸ ਸਟੀਲ ਦੀ ਵਰਤੋਂ ਇਸੇ ਕਰਕੇ ਹੋਣ ਲੱਗੀ ਆ ਤਾਂ ਕਿ ਇਹਦੇ ਨਾਲ ਫਾਰਮਰ ਨੂੰ ਘੱਟ ਤੋਂ ਘੱਟ ਲੋਸ ਹੋਵੇ। ਉੱਪਰ ਇਹਦਾ ਏਸੀ ਕੈਬਨ ਦਿਖਾਉਂਦੇ ਹਾਂ, ਕੀ ਖਾਸੀਅਤ ਹੈ ਏਸੀ ਕੈਬਨ ਦੇ ਵਿੱਚ, ਅਤੇ ਅੱਜ ਦੇਖਦੇ ਹਾਂ ਇਹਦੇ ਵਿੱਚ ਕੀ ਖਾਸੀਅਤ ਪਾਈ ਹੋਈ ਹੈ। ਅਤੇ ਲਓ ਜੀ, ਆ ਚੁੱਕੇ ਹਾਂ ਆਪਾਂ ਏਸੀ ਕੈਬਨ ਦੇ ਅੰਦਰ, ਜਿੱਥੇ ਕਿ ਤੁਹਾਨੂੰ ਇੰਪ੍ਰੀਤ ਦਾ ਇਹ ਏਸੀ ਕੈਬਨ ਵਾਲੀ ਮਸ਼ੀਨ ਆਪਾਂ ਦੇਖ ਸਕਦੇ ਹਾਂ। ਏਸੀ ਨੂੰ ਹੀਟ ਰੋਕਣ ਵਾਸਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਹੀਟ ਸ਼ੀਲਡ ਲਗਾਈ ਗਈ ਹੈ, ਅਤੇ ਇੱਧਰ ਨਾ ਗਰਦਾ ਵਗੈਰਾ। ਗੱਲ ਕਰੀਏ ਸਟੇਅਰਿੰਗ ਆਫ ਦੀ ਐਡਜਸਟਮੈਂਟ ਦੇ ਅਨੁਸਾਰ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ, ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਆਪਾਂ ਨੂੰ ਇਹਦੀ ਜ਼ਰੂਰਤ ਲੱਗਦੀ ਹੈ, ਜਿੱਥੇ ਆਪਾਂ ਇਹਨੂੰ ਸੈੱਟ ਕਰਨਾ ਚਾਹੁੰਦੇ ਹਾਂ ਉੱਥੇ ਸੈੱਟ ਕਰ। ਸੀਟ ਦੀ ਗੱਲ ਕਰੀਏ, ਸੀਟ ਵੀ ਆਪਾਂ ਕੱਦ ਦੇ ਹਿਸਾਬ ਨਾਲ ਇਹਨੂੰ ਆਪਾਂ ਸੈੱਟ ਕਰ ਸਕਦੇ ਹਾਂ, ਉੱਚੀ ਨੀਵੀਂ ਜਿੰਨੀ ਚਾਹੀਏ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ। ਅਤੇ ਇੱਧਰ ਪੰਜ ਜੇਕਰ ਗੇਅਰ ਨੋਬ ਦੀ ਗੱਲ ਕਰਦੇ ਹਾਂ ਤਾਂ 5 ਗੇਅਰਾਂ ਵਾਲੀ ਹੈ, ਇੱਕ ਲੀਵਰ ਵਾਲੀ ਮਸ਼ੀਨ ਆਪਾਂ, ਇੱਕ ਲੀਵਰ ਇਹਦੇ, ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਗੇਅਰ ਇਹਦਾ ਬਹੁਤ ਹੈਵੀ ਡਿਊਟੀ ਗੇਅਰ ਬਾਕਸਾ ਲਗਾਇਆ ਗਿਆ, ਅਤੇ ਇੱਧਰ ਇਹਦਾ ਡੈਸ਼ਬੋਰਡ ਆ ਗਿਆ, ਆਪਾਂ ਡੈਸ਼ਬੋਰਡ ਕਹਿ ਸਕਦੇ ਹਾਂ। ਇੱਧਰ ਤੁਸੀਂ ਏਸੀ ਫਲੋਰ ਦੇਖ ਸਕਦੇ ਹੋ ਇਹਨਾਂ ਨੇ ਆਪਣੀ, ਇੱਧਰ ਵੀ ਹਵਾ ਟੇਢੀ ਵਿੰਗੀ ਉੱਪਰ ਨੀਵੀਂ, ਅਤੇ ਆਹ ਇਹਦਾ ਏਸੀ ਕੰਟਰੋਲ ਆ ਗਿਆ ਜੀ, ਇੱਥੋਂ ਆਪਾਂ ਟੰਪ, ਇਹ ਇਹਦਾ ਏਸੀ ਕੰਟਰੋਲ ਪੈਨਲ ਆ ਗਿਆ ਵੀ ਤੋਂ ਏਸੀ ਘੱਟ ਵੱਧ, ਫੈਨ ਦੀ ਸਪੀਡ ਆ, ਅਤੇ ਆਹ ਇੱਧਰ ਡੈਕ ਸਿਸਟਮ ਆ ਗਿਆ ਜੀ ਆਪਣਾ, ਮਿਊਜ਼ਿਕ ਸਿਸਟਮ, ਅਤੇ ਇੱਧਰ ਇਹ ਔਗਰ ਆ ਗਿਆ ਜੀ, ਇਹ ਔਗਰ ਦਾ ਕੰਟਰੋਲ ਆ ਗਿਆ ਜੀ ਇੱਧਰ, ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਔਗਰ ਦਾ ਕੰਟਰੋਲ ਹਾਈਡਰੋਲਿਕ, ਅਤੇ ਦੋਨੇ ਸਾਈਡ ਆਰਮ ਰੈਸਟ ਲਗਾਏ ਗਏ ਨੇ, ਆਪਾਂ ਇਹਨੂੰ ਆਪਦੀ ਹਿਸਾਬ ਦੇ ਹਿਸਾਬ ਐਡਜਸਟਮੈਂਟ ਕਰ ਸਕਦੇ ਹਾਂ। ਅਤੇ ਉੱਪਰ ਏਸੀ ਆ ਗਿਆ ਜੀ ਸਾਰਾ, ਇਹਦਾ ਏਸੀ ਦਾ ਫੈਨ ਵਗੈਰਾ ਜੋ ਵੀ ਏਸੀ ਦਾ ਸਿਸਟਮ ਲੱਗਿਆ ਹੋਇਆ, ਕੰਪਰੈਸ਼ਰ ਵਗੈਰਾ, ਉਹ ਸਾਰਾ ਉੱਪਰ ਸਿਸਟਮ ਆ ਗਿਆ ਜੀ ਇਹਦੇ। ਅਤੇ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਅਤੇ ਆਟੋ ਕਲੀਨਰ ਜਾਲੀ ਦਿੱਤੀ ਗਈ ਹੈ ਜੀ, ਅਤੇ ਲਾਲ ਹਿੰਨੂ ਇੰਜਨ ਦਿੱਤਾ ਗਿਆ, ਉਹੀ 102 ਸੀਸੀ ਦਾ ਜੀ, 102 HP ਦਾ ਸੋਰੀ। ਅਤੇ ਅੱਗੇ ਗੱਲ ਕਰਦੇ ਹਾਂ ਜੀ, ਇੱਧਰ ਆ ਜਾਓ, ਤੁਹਾਨੂੰ ਦਿਖਾਈਏ ਅਤੇ ਇੱਧਰ ਤੁਸੀਂ ਏਸੀ ਦਾ ਕੰਪਰੈਸ਼ਰ ਦੇਖ ਸਕਦੇ ਹੋ, ਏਸੀ ਦੀ ਕੰਪਰੈਸ਼ਰ ਦੀਆਂ ਪਾਈਪਾਂ ਜਾ ਰਹੀਆਂ ਨੇ, ਅਤੇ ਉਹ ਕੰਡੈਂਸਰ ਦੇ ਵਿੱਚ ਪਾਈਪਾਂ ਜਾ ਰਹੀਆਂ ਨੇ। ਅਤੇ ਇੱਧਰ ਤੁਸੀਂ ਏਸੀ ਕੰਪਰੈਸ਼ਰ, ਅਤੇ ਇਹਦਾ ਟਰਬੋ ਆ ਗਿਆ ਜੀ, ਇਹ 102 HP ਦਾ ਇੰਜਨ ਆ ਗਿਆ। ਅਤੇ ਇੱਧਰ ਇਹਦੀ ਤੇਲ ਦੀ ਟੈਂਕੀ, ਇੱਧਰ ਐਡਜਸਟਮੈਂਟ ਕਰੀ ਗਈ ਹੈ, ਦੇਖ ਇਹ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਡੀਪਰ ਵਗੈਰਾ ਪਹਿਲਾਂ ਪਿੱਛੇ ਹੁੰਦੇ ਸੀ, ਹੁਣ ਸਾਈਡ 'ਤੇ ਕਰ ਦਿੱਤੇ ਗਏ ਨੇ, ਅਤੇ ਬੈਕ ਸਾਈਡ ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਬਣਾਈ ਗਈ ਆ। ਅਤੇ ਬਸ ਮੈਨੂੰ ਇਹਦੇ ਵਿੱਚ ਇੱਕ ਕਮੀ ਲੱਗੀ ਕਿ ਉਹ ਲਾਈਟਾਂ ਇਹਨਾਂ ਨੇ HD ਵਾਲੀਆਂ ਲਾਈਆਂ ਹੋਈਆਂ ਨੇ, ਉਹ ਅਤੇ ਤੁਸੀਂ ਲਾਈਟਾਂ ਇਹਦੇ LED ਲਾਈਟਾਂ ਲਗਾਈਆਂ ਗਈਆਂ ਜੋ ਕਿ ਗਰਦੇ ਦੇ ਵਿੱਚ ਘੱਟ ਕਾਮਯਾਬ ਨੇ, ਇਹ ਟਾਈਮ ਨਾਲ ਹੀ ਖਰਾਬ ਹੋ ਜਾਂਦੀਆਂ ਨੇ। ਇਹ ਮੈਨੂੰ ਥੋੜ੍ਹਾ ਜਿਹਾ ਇਹਦਾ ਨੈਗਟਿਵ ਪੁਆਇੰਟ ਲੱਗਿਆ, ਕਿਉਂਕਿ ਦੂਜੀਆਂ ਟਿਊਬ ਵਾਲੀਆਂ ਲਾਈਟਾਂ ਆਉਂਦੀਆਂ ਨੇ ਜਿਵੇਂ ਕਿ ਦੂਜੀ ਮਸ਼ੀਨ 'ਤੇ ਲੱਗੀਆਂ ਹੋਈਆਂ ਨੇ, ਉਹ ਬਹੁਤ ਕਾਮਯਾਬ